ਮਾਂ ਦੀ ਮਾਂ ਛੱਡ ਕੇ ਆ ਗਈ ਮੇਰੀ ਧੀ ਰਾਣੀ। ਹਾਂ ਮਾਂ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਪੁੱਤ, ਮੇਰੀਆਂ ਤਾਂ ਅੱਖਾਂ ਹੀ ਵੱਗ ਗਈਆਂ ਦੇਖਦੀ। ਸਤਿ ਸ਼੍ਰੀ ਅਕਾਲ ਮਾਸੀ। ਸਤਿ ਸ਼੍ਰੀ ਅਕਾਲ। ਹੋਰ ਤਕੜੀ ਐ? ਸਤਿ ਸ਼੍ਰੀ ਅਕਾਲ ਪੁੱਤ। ਲੈ ਓਏ ਓਏ ਮੇਰਾ ਪੁੱਤ ਆ ਗਿਆ। ਸੁਣਾ ਪੁੱਤ, ਬਾਪੂ ਬਾਪੂ ਪੁੱਤ ਤੇਰਾ ਖੇਤ ਵੱਗ ਗਿਆ, ਬੈਠਾ ਬੈਠਾ ਕੱਖ ਲੈਣ ਵੱਗ ਗਿਆ। ਹੋਰ ਪੁੱਤ ਘਰੇ ਠੀਕ ਸੀ ਸਾਰੇ? ਸਾਰੇ ਵਧੀਆ ਸੀਗੇ ਮੰਮੀ। ਅੱਛਾ, ਹੋਰ ਲਾਡੀ ਨੀ ਆਇਆ? ਉਹਨਾਂ ਨੂੰ ਕੰਮ ਪੈ ਗਿਆ ਸੀ ਅੱਜ, ਉਹਨਾਂ ਨੂੰ ਕੋਰਟ ਤਰੀਕ ਸੀਗੀ, ਅੱਛਾ ਉੱਥੇ ਵੱਗ ਗਏ ਉਹ। ਤੇ ਤੇਰੀ ਮੰਮੀ? ਮੰਮੀ ਵੀ ਠੀਕ ਹੈ, ਬਸ ਘਰੇ ਹੀ ਨੇ ਉਹ ਵੀ। ਮੈਂ ਮਾਸੀ ਲਾਡੀ ਦੇ ਮਾਮੇ ਦਾ ਮੁੰਡਾ। ਅੱਛਾ। ਹਾਂ ਬਸ 4-5 ਦਿਨ ਹੋ ਗਏ ਹੁਣ। ਹਾਂ ਫਿਰ ਮੈਂ ਜੇਲ੍ਹ 'ਚ ਸੀ ਨਾ। ਅੱਛਾ। ਹਾਂ ਉਹ ਕਾਤਲ ਦਾ ਕੇਸ ਜਾਂ ਚੱਲਦਾ ਵੀ ਆਪਣੇ ਦੇ, ਤਾਂ ਕਰਕੇ ਫਿਰ ਤੈਨੂੰ ਪਤਾ ਅਣਖੀ ਬੰਦੇ ਤਾਂ ਮਾਸੀ ਜੇਲ੍ਹਾਂ 'ਚ ਹੀ ਰਹਿੰਦੇ ਹੁੰਦੇ ਨੇ। ਨਹੀਂ ਮਾਂ ਬਾਪੂ ਨੂੰ ਦੱਸਿਆ ਨੀ ਸੀ ਆਉਣਾ, ਘਰੇ ਰੱਖ ਲੈਂਦੇ। ਲੈ ਪੁੱਤ ਪਤਾ ਸੀ ਉਹਨੂੰ ਵੀ ਆਉਣਾ ਤਾਂ ਹੈਗਾ, ਕਹਿੰਦਾ ਮੈਂ 2 ਮਿੰਟਾਂ 'ਚ ਮੁੜਿਆ ਉਹਨਾਂ। ਠੀਕ ਹੈ, ਲੈ ਸਾਨੂੰ ਪਾਣੀ ਪਿਆ ਦੇ ਮਾਂ, ਗਰਮੀ ਵਾਲੀ ਆ। ਆਜੋ ਪੁੱਤ ਇੱਧਰ ਆਜੋ, ਬਸ ਗਰਮੀ ਬਹੁਤ ਹੈ। ਆਜੋ ਆਦਾ ਭਾਭੀ, ਤੁਹਾਡੇ ਨਿੰਮੇ ਜੇ ਕਰਕੇ ਥੋੜੀ ਜਿਹੀ ਮਾੜੀ ਮੋਟੀ ਸ਼ਾਂਤੀ ਹੈ, ਨਹੀਂ ਤਾਂ ਭਾਈ ਬਹੁਤ ਗਰਮੀ ਹੈ। ਹਾਂ ਬਈ ਗਰਮੀ ਤਾਂ ਹੈਗੀ ਹੈ, ਬਸ ਹਾਂ ਦਰਖਤਾਂ ਨੇ ਬਚਾ ਰੱਖਿਆ ਬਸ। ਹਾਂ ਸਹੀ ਗੱਲ ਹੈ, 2-3 ਹੋਰ ਲਾਓ ਵਿਹੜੇ 'ਚ ਮੈਂ ਕਹਿੰਦਾ, ਹੈ ਨਾ। ਬਸ ਹੁਣ ਤਾਂ ਕੀ ਹੋਣਗੇ ਵੀਰੇ। ਹਾਂ ਨਾ ਹੋ ਜਾਣਗੇ ਭਾਭੀ, ਮਿਹਨਤ ਕਰਨ ਵਾਲਾ ਬੰਦਾ ਤਾਂ ਖਰਾ ਕਰ ਹੀ ਲੈਂਦਾ ਕੰਮ, ਹੈ ਨਾ। ਮਨਿੰਦਰ ਪੁੱਤ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਪੁੱਤ। ਸਤਿ ਸ੍ਰੀ ਅਕਾਲ ਮਾਸਟਰ ਜੀ। ਸਤਿ ਸ੍ਰੀ ਅਕਾਲ। ਇਹਨਾਂ ਦੇ ਮਾਮੇ ਦਾ ਮੁੰਡਾ ਜੀ। ਮੈਂ ਲਾਡੀ ਦੇ ਮਾਮੇ ਦਾ ਮੁੰਡਾ ਜੀ। ਅੱਛਾ। ਹਾਂ ਜੀ, ਕੱਲ ਪਰਸੀ ਆਇਆ ਜੀ ਮੈਂ ਜੇਲ੍ਹ ਚੋਂ। ਅੱਛਾ। ਹਾਂ ਉਹ ਆਪਣਾ ਥੋੜਾ ਜਿਹਾ ਮਾਮਲਾ ਵਿਗੜ ਗਿਆ ਸੀ, ਮੁੰਡਾ ਮਰ ਗਿਆ ਸੀ ਆਪਣੇ ਤੋਂ, ਕਾਤਲ ਹੋ ਗਿਆ ਸੀ, ਤਾਂ ਕਰਕੇ ਲੈ ਪੁੱਤ ਉਹ ਤਾਂ ਕਰਕੇ ਆਇਆ ਜੀ। 2 ਮਿੰਟ। ਅੱਛਾ। ਹਾਂ ਜੀ ਹਾਂ, ਉਹ ਫਿਰ ਤਾਂ ਕਰਕੇ ਫਿਰ ਮੈਨੂੰ ਕਹਿੰਦੇ ਵੀ ਚੱਲ ਥੋੜੇ ਚਿਰ ਦੀ ਜ਼ਮਾਨਤ ਆ, ਫਿਰ ਮੈਂ ਜ਼ਮਾਨਤ ਲੈ ਕੇ ਆ ਗਿਆ ਜੀ। ਅੱਛਾ। ਹਾਂ ਉਹ ਫਿਰ ਤੁਹਾਨੂੰ ਪਤਾ ਹੀ ਆ, ਅਣਖੀ ਬੰਦੇ ਤਾਂ ਜੇਲ੍ਹ 'ਚ ਹੀ ਰਹਿੰਦੇ ਨੇ ਮਾਸਟਰ ਜੀ, ਫਿਰ ਐ ਫਰਕ ਹੀ ਹੈ ਜੀ ਗੱਲਾਂ ਦਾ। ਚੰਗਾ ਫਿਰ ਖੜਾ ਹੋ ਕਾਕਾ, ਖੜਾ ਹੋ ਇੱਥੇ ਬੈਠ। ਹਾਂ ਮਾਸਟਰ ਜੀ, ਵਧੀਆ ਪੂਰੀ ਇਲਾਕੇ 'ਚ ਆਪਣੀ ਵਾਹ ਵਾਹ ਹੈ ਪੂਰੀ, ਮਤਲਬ ਜਾਣਦੇ ਨੇ ਉਹ ਤਾਂ ਨਾ, ਮੇਰਾ ਇਸ਼ੂ ਆ ਉਹ ਬਿੱਲੂ ਬਦਮਾਸ਼ ਕਰਕੇ ਜਾਣਦੇ ਨੇ ਜੀ। ਅੱਛਾ। ਹਾਂ ਤੁਸੀਂ ਬਦਮਾਸ਼ੀ ਕਾਹਦੀ ਆਪਣੀ? ਬਦਮਾਸ਼ੀ ਤਾਂ ਜੀ ਬਦਮਾਸ਼ੀ ਤਾਂ ਕਾਹਦੀ ਹੈ, ਬਸ ਆਹੀ ਜੇ ਕੋਈ ਬੰਦਾ ਆਪਾਂ ਨੂੰ ਕਰੇ ਤੇ ਫਿਰ ਆਪਾਂ ਭੜਕਾ ਦਿੰਦਾ। ਕਿੰਨੇ ਬਣਾਏ? ਕਿੰਨੇ ਵਧਾਏ ਆ ਬੰਦੇ ਜੀ? ਆਪਾਂ ਤੁਸੀਂ ਐਂ ਲਾ ਲਓ 2 ਕਾਤਲ ਹੋਏ ਨੇ ਮੇਰੇ ਤੋਂ, ਤੇ 3-4 ਦੀਆਂ ਲੱਤਾਂ ਬਾਹਾਂ ਤੋੜੀਆਂ ਨੇ। ਅੱਛਾ। ਹਾਂ ਬਸ ਐ ਪੂਰਾ ਉਹ ਹੈ ਜੀ ਆਪਣਾ, ਮਤਲਬ ਦਬਦਬਾ ਹੈ ਜੀ ਪੂਰਾ ਮਾਸਟਰ ਜੀ ਆਪਣਾ। ਠੀਕ ਹੈ। ਹਾਂ ਲਾਕੇ ਉਹ ਜੇਲ੍ਹ 'ਚ ਤਾਂ ਜੀ ਮੈਨੂੰ ਬਿੱਲੂ ਬਦਮਾਸ਼ ਕਹਿ ਕੇ ਜਾਣਦੇ ਨੇ ਜੀ। ਹਾਂ ਬਿੱਲੂ ਬਦਮਾਸ਼ ਉਹ ਸੁਣਿਆ ਨੀ ਜੀ ਤੁਸੀਂ? ਉਹ ਮੇਰੇ ਤੇ ਉਹ ਵੀ ਆਈ ਸੀ ਛੋਟੀ ਜਿਹੀ ਕਲਿੱਪ, ਕਹਿੰਦੇ 5 ਮਹੀਨੇ ਕੇ ਬਾਅਦ ਬਿੱਲੂ ਜੇਲ੍ਹ ਸੇ ਫਰਾਰ, ਉਹ ਆਪਣੇ ਵੀ ਬਣੀਆ ਮਾਸਟਰ ਜੀ। ਹਾਂ ਜੀ ਹਾਂ ਬਸ ਬਸ ਬੋਲਣ ਦੀ ਆਸ ਹੈ। ਲੈ ਦੇ ਪਾਣੀ ਫੜਾ ਹੁਣ ਇਹਨੂੰ। ਪਾਣੀ ਪੀ ਲਾ, ਥੱਕ ਗਿਆ ਹੁਣ, ਘਬਰਾ ਨਾ। ਨਾ ਕਬਰ ਹੁੰਦੇ, ਕਬਰ ਹੁੰਦੇ ਤਾਂ ਫਿਰ ਪਤੀ ਆਈ ਤੁਹਾਨੂੰ, ਮੈਂ ਹੁੰਦਾ ਨੀ ਕਬਰਾ ਹੁੰਦਾ, ਕਬਰ ਹੁੰਦਾ ਤਾਂ ਜੇ ਕਬਰਾ ਆਈ ਗਿਆ ਫਿਰ ਬੰਦਾ ਕਦਰ ਕੀ ਕਰੂ। ਨਹੀਂ ਕੋਈ ਨੀ ਕੋਈ ਨੀ ਕੋਈ ਨੀ, ਡਰਿਆ ਨਾ ਕਰ। ਹੋਰ ਪੁੱਤ
ਕਿਵੇਂ ਸੀ ਘਰ ਪਰਿਵਾਰ ਸਾਰੇ ਕਿੱਦਾਂ ਸੀ? ਸਾਰੇ ਬਹੁਤ ਵਧੀਆ ਨੇ, ਹੁਣ ਤਾਂ ਵਧੀਆ ਮੈਂ ਉੱਥੇ। ਤੇ ਲਾਡੀ ਨਹੀਂ ਆਇਆ? ਲਾਡੀ ਨਹੀਂ ਆ ਜਾਣਾ ਚਾਹੀਦਾ ਸੀ, ਉਹਨਾਂ ਦੀ ਕੋਰਟ ਤਰੀਕ ਸੀ ਉਹਨਾਂ ਦੀ, ਤਾਂ ਕਰਕੇ ਗਏ ਹੋਏ ਸੀ ਉੱਥੇ। ਅੱਛਾ ਅੱਛਾ, ਉਹ ਕਾਲੀ ਤੇ ਕੇਸ ਪਾ ਰੱਖੇ ਨੇ। ਅੱਛਾ ਅੱਛਾ ਅੱਛਾ, ਠੀਕ ਹੈ। ਤਾਂ ਹੀ ਤਾਂ ਕਿਹਾ ਸੀ ਵੀ ਤੁਸੀਂ ਲੈ ਆਓ। ਉਹ ਚੱਲ ਮੈਨੂੰ ਸੁਣ ਦਿਓ। ਕੋਈ ਨਹੀਂ ਕੋਈ ਨਹੀਂ, ਲੈ। ਮਤਲਬ ਮੈਂ ਤਾਂ ਲਾਡੀ ਨੂੰ ਕਿਹਾ ਸੀ, ਮੈਂ ਆਖਿਆ ਉਹੀ ਲੜੂ ਜੇ ਕਿਸਾਂ ਦੇ ਲੜੀ ਜਾਂਦੇ, ਕੋਈ ਬੰਦਾ ਬੰਦਾ ਮਾਰ ਕੇ ਗਏ ਹੁੰਦੇ ਫੇਰ ਪਤਾ ਲੱਗਦਾ ਹੈ ਉਹੀ। ਇਹਦਾ ਮੈਂ ਕਿਹਾ ਕਿ ਆਪਣਾ ਪਿੰਡ ਕਿਹੜਾ? ਪਿੰਡ ਮਾਸੜਾ ਆਪਣਾ ਬਲਾਡੇ ਕੋਲੇ ਆ। ਕਿਹੜਾ ਪਿੰਡ? ਰੰਗੜਿਆਲ। ਰੰਗੜਿਆਲ, ਮਾੜੀ ਜੀ ਤੁਹਾਡੇ ਪਿੰਡ ਦੇ ਸਰਪੰਚ ਨਾਲ ਗੱਲ ਕਰਾ ਸਕਦਾ? ਉਹ ਨਾ ਮਾਸੜਾ ਕਿੱਥੇ ਲੰਡੂ ਆ, ਮੇਰਾ ਸਾਲਾ ਬਣਦੀ ਨੀ ਆਪਣੀ ਸਰਪੰਚ ਨਾਲ, ਵਧੀਆ ਬੰਦੇ ਨੀ ਹੈਗੇ ਉਹ। ਆਪਾਂ ਤਾਂ ਤਿੰਨ ਵਾਰੀ ਕੁੱਟਿਆ ਪੰਚਾਇਤ ਚ, ਬਿਛਾੜ ਕੱਢਾ ਕੇ ਗਿਆ ਮੈਂ ਇੱਥੇ ਤਾਂ। ਅੱਛਾ, ਬਹੁਤ ਤੁਹਾਡੀ ਬਦਮਾਸ਼ੀ ਚੱਲਦੀ ਆ ਨਾ ਉਹ ਪੂਰੀ। ਉਹ ਮਾ ਜਦ ਪਤਾ ਕਰ ਲੈਂਦੇ ਵੀ ਜਿਹੜੀ ਤੁਹਾਡੀ ਆ ਲਿਸਟ ਆ ਨਾ, ਜਿਹੜੀ ਵੀ ਜਿਹੜੀ ਤੁਸੀਂ ਬੰਦੇ ਮਾਰ ਮਾਰ ਕੇ ਦੱਬੇ ਆ ਤੇ ਲੱਤਾਂ ਵੱਢੀਆਂ ਤੇ ਆਏ ਆ, ਕੀਤਾ ਪਤਾ ਲੱਗ ਜਾਂਦਾ ਨਾ ਫਿਰ ਤੁਹਾਡੇ ਬਾਰੇ, ਤੁਸੀਂ ਤਾਂ ਵੱਡੇ ਬੰਦੇ ਹੋ। ਐਡਾ ਤੁਹਾਡਾ ਨਾਂ ਹੈ ਪਿੰਡ ਦੇ ਵਿੱਚ, ਤੁਹਾਡਾ ਸ਼ਹਿਰ ਦੇ ਵਿੱਚ। ਬਿੱਲੂ ਕੀ ਕਿਹਾ ਸੀ? ਬਿੱਲੂ ਬਿੱਲੂ ਬਦਮਾਸ਼ ਬਿੱਲੂ ਬਦਮਾਸ਼ ਬਿੱਲੂ ਫਿਲਮਾਂ ਬਣੀਆਂ ਤੁਹਾਡੇ। ਉਹ ਗੱਲ ਪਤਾ ਕੀ ਹੈ ਮਾਸੜਾ, ਜੇ ਹੁਣ ਭਲਾ ਜਣੇ ਖੜੇ ਨੂੰ ਇੰਟਰਵਿਊ ਦੇਣ ਲੱਗ ਜਾਈਏ ਫਿਰ ਬਦਮਾਸ਼ੀ ਕਾਹਦੀ? ਬਦਮਾਸ਼ੀ ਤੇਰੀ ਪੂਰੀ ਹੈ ਕਾਕਾ, ਆ ਤੇਰੀਆਂ ਗੱਲਾਂ ਦਾ ਪਤਾ ਲੱਗੀ ਜਾਂਦਾ। ਮੈਂ ਆਖਿਆ ਮਾਸੜਾ ਪੁੱਛੀ ਨਾ ਆਪਾਂ ਤਾਂ, ਮੈਂ ਤਾਂ ਉਹਨਾਂ ਨੂੰ ਕਿਹਾ ਜਦੋਂ ਚਾਰ ਕੁ ਦਿਨ ਪਹਿਲਾਂ, ਮਹਾਂ ਵੀ ਮੈਂ ਜਾ ਕੇ ਆਉਣਾ ਥੋੜੀ ਜਿਹੀ, ਮੈਨੂੰ ਪਰੋਲ ਦਿਓ। ਉਹ ਕਹਿੰਦੇ ਕੋਈ ਗੱਲ ਨੀ ਬਿੱਲੂ ਸਾਹਿਬ ਤੁਸੀਂ ਜਾਇਓ। ਮੈਂ ਤੂੰ ਐ ਲੈਣਾ, ਬਿੱਲੂ ਸਾਹਿਬ ਬੱਲੇ ਬੱਲੇ ਬੱਲੇ, ਥੋੜੀ ਤਾਂ ਚੜਾਈ ਹੈ ਪੂਰੀ। ਮੈਂ ਆਖਿਆ ਮਾਸੜਾ ਪੂਰੀ, ਜੇ ਜੇਲ੍ਹ ਚ ਮੰਡਲ ਜਾਂਦਾ ਉਹ ਵੀ ਮੈਥੋਂ ਪੁੱਛ ਕੇ ਜਾਂਦਾ। ਅੱਛਾ, ਹਾਂ ਜੇ ਕਿਸੇ ਦੇ ਗੰਢੇ ਆਉਂਦੇ ਨੇ ਉਹ ਵੀ ਪਹਿਲਾਂ ਮੇਰੇ ਕੋਲੇ ਹਾਜ਼ਰੀ ਲਵਾਉਂਦੇ ਨੇ ਵੀ ਜੇ ਗੰਢਾ ਵਧੀਆ ਹੋਇਆ ਤਾਂ ਉਹਦੀ ਆਪਾਂ ਸਬਜ਼ੀ ਬਣਾ ਲੈਂਦੇ ਆ। ਅੱਛਾ, ਹਾਂ ਮਾਸੜਾ ਪੂਰੀ ਕਮਾਲ ਆ ਬਾਈ, ਐਡੀ ਚੜਾਈ ਆ। ਮੈਂ ਹੈਗਾ ਮਾੜਾ ਪੂਰੀ ਚੜਾਈ, ਜੇ ਕਈ ਵਾਰੀ ਤੇਰਾ ਕੋਈ ਕੰਮ ਹੋਵੇ, ਕੋਈ ਬੰਦਾ ਬੰਦਾ ਝਟਕਾਉਣਾ ਹੋਵੇ ਦੱਸ ਦੀ, ਕੋਈ ਗੱਲ ਨੀ। ਅੱਛਾ, ਕਰਦਾ ਏ ਮਾਸੜਾ ਤੇਰਾ ਕੰਮ। ਚਾਹ ਪੀਏਗਾ ਕਾਕਾ? ਚਾਹ ਪੀਏਗਾ? ਚਾਹ ਲੈ, ਇਹ ਵੀ ਕੋਈ ਮਾਸੜਾ ਪੁੱਛਣ ਵਾਲੀ ਗੱਲ ਹੈ? ਚਾਹ ਪੀਵਾਂਗੇ, ਭਲਾ ਹੁਣ ਜਿਹੜੀ ਖਾਧਾ ਹੋਇਆ ਸਮਾਨ ਉਹ ਚਾਹ ਬਣਾ ਕਿੱਥੇ ਕਰਦਾ ਹੈ? ਆਹ ਗੱਲ ਮੈਂ ਜਮਾਂ ਸਹੀ ਕੀਤੀ ਆ। ਚਲੋ ਫਿਰ ਹੋ, ਖੜੇ ਖੜੇ ਹੋ, ਘਰੇ ਜਾ ਕੇ ਚਾਹ ਪੀਓ, ਜਾਓ ਜਾਓ। ਅੱਛਾ ਮਸੜਾ, ਚਲੋ ਚੰਗਾ। ਬਸ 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 ਬਸ, ਲੋੜ ਹੀ ਨੀ ਇੱਥੇ ਖੜ, ਚਲ ਘਰੇ ਜਾ ਕੇ ਚਾਹ ਪੀ। ਮੇਲਾ ਤਾਂ ਮੇਰੀ ਗੱਲ ਦਾ ਗੁੱਸਾ ਕਰ ਗਿਆ। ਕੋਈ ਨੀ ਭਤੀਜਿਆ, ਚੱਲ ਮੈਂ ਤੇਰਾ ਮਾਸੜ ਲੱਗਿਆ, ਚਾਚਾ ਲੱਗਿਆ, ਤਾਇਆ ਲੱਗਿਆ, ਮਾਮਾ ਲੱਗਿਆ, ਕੁਝ ਵੀ ਲੱਗਿਆ, ਪਰ ਲੈ ਅੱਜ ਮੇਰੀ ਯਾਰੀ ਇੱਕ ਬਦਮਾਸ਼ ਨਾਲ ਪਈ ਆ, ਇੱਕ ਜੱਫੀ ਤਾਂ ਪਾ ਵੜੀ। ਲੈ ਮਾਸੜਾ ਕੁਝ ਗੱਲ ਦੇ, ਠੀਕ ਆ? ਮੈਨੂੰ ਲੱਗਦਾ ਹੁਣ ਇਹਨੂੰ ਅਸਲ ਕੀਤਾ ਮਾਰਨੇ। ਚਲੋ ਕਾਕਾ ਜੀ ਪਹੁੰਚੋ ਘਰੇ। ਚੰਗਾ ਮਾਸੜ ਜੀ। ਹਾਂਜੀ ਹਾਂਜੀ, ਚੰਗਾ ਜੀ, ਬਾਏ। ਮੈਨੂੰ ਤਾਂ ਪਹਿਲਾਂ ਦੇਖਦੇ ਸਾਰੀ ਪਤਾ ਲੱਗ ਗਿਆ। ਅੱਛਾ, ਪਹਿਲਾਂ ਮੈਨੂੰ ਚੜਿਆ ਸੀ ਗੁੱਸਾ ਜਦੋਂ ਮੈਂ ਇੱਥੇ ਐ ਬੈਠਾ ਦੇਖ ਲਿਆ, ਮੈਨੂੰ ਵਿਆਹ ਚੜ ਗਈ। ਮੈਂ ਕਿਹਾ ਮੇਰੀ ਧੀ ਦੇ ਨਾਲ ਇਹ ਕੌਣ ਮੁੰਡਾ ਬੈਠਾ? ਪਰ ਮੈਂ ਇਹਨੂੰ ਵਿਆਹ ਚ ਦੇਖਿਆ ਸੀ, ਉਦੋਂ ਵੀ ਇਹਦੀ ਹਰਕਤ ਇਹੋ ਜਿਹੀ ਸੀਗੀਆਂ। ਚੰਗੀ ਭਲੀ ਦੇਖ ਲੈ, ਕਿੱਦਾਂ ਸੋਹਣਾ ਸੁਨੱਖਾ ਹੈ, ਵਧੀਆ ਸੋਹਣਾ ਸੁਨੱਖਾ, ਚੰਗੇ ਘਰ ਦਾ, ਉਹੀ ਗੱਲ ਚੰਗੀ ਜ਼ਮੀਨ ਦਾ।
ਕਿਹੜੀਆਂ ਬਦਮਾਸ਼ੀਆਂ ਬਸ ਗੱਲਾਂ ਹੀ ਨਹੀਂ ਉਹ ਪਤਾ ਹੀ ਹੈ ਮੈਨੂੰ ਪਤਾ ਹੈ ਇਹਦੀਆਂ ਕਿਹੜੀਆਂ ਬਦਮਾਸ਼ੀਆਂ ਨੇ ਬਸ ਗੱਲਾਂ ਵਾਲਾ ਨਹੀਂ ਘਬਰਾਈ ਜਾਂਦੀ ਸੀ ਮੈਂ ਹਾਲੇ ਅੱਜ ਪੱਕਾ ਕੁੱਟ ਖਾ ਕੇ ਜਾਊਂਗੀ ਉਹ ਜੈ ਜੀ ਬਦਮਾਸ਼ੀ ਉਹ ਵੀ ਖਾਣ ਲੱਗ ਗਿਆ ਉਨੀ ਕੁ ਵਾਰ ਮੂਹਰੋਂ ਮੈਂ ਦਿਖਾ ਦੀ ਆ ਚੱਲ ਕੋਈ ਗੱਲ ਇਹਨੂੰ ਪਤਾ ਲੱਗ ਜੇ ਵੀ ਗਾਹਾਂ ਜਿਹੜਾ ਸਾਡਾ ਗਾਹਾਂ ਮਾਸੜ ਆ ਉਹ ਵੀ ਕਿਸੇ ਐਕਟਰ ਨਾਲ ਘੱਟ ਨਹੀਂ ਸਹੀ ਕੀਤੀ ਡੈਡੀ ਹੁਣ ਇੱਥੇ ਆ ਕੇ ਇਹੋ ਜਿਹੀ ਹਰਕਤਾਂ ਤਾਂ ਨਾ ਕਰੂਗਾ ਚੱਲ ਕੋਈ ਗੱਲ ਨੀ ਅੱਛਾ ਮੈਨੂੰ ਐ ਲੱਗਿਆ ਚੱਲ ਜੇ ਜ਼ਿਆਦਾ ਹੋ ਗਿਆ ਨਾ ਤੇ ਇੰਨਾ ਗੱਲਬਾਤ ਕੀਤੀ ਤਾਂ ਤੂੰ ਕਹਿੰਦੀ ਵੀ ਕੋਈ ਗੱਲ ਨੀ ਬਾਪੂ ਦਾ ਮਜ਼ਾਕ ਕਰਦਾ ਸੀ ਕੋਈ ਗੱਲ ਨੀ ਮਾਫੀ ਕਹਿੰਦੀ ਪਹਿਲੀ ਗੱਲ ਤੈਨੂੰ ਯਾਦ ਹੀ ਨਹੀਂ ਰਿਹਾ ਅੱਛਾ ਹਾਂ ਐ ਸੁਭਾਅ ਦਾ ਤੇ ਹੋਰ ਦਾਰੂ ਤਾਂ ਕਿਹਨਾਂ ਤੇ ਦਾਰੂ ਨਾਲ ਡੱਕ ਲੈਂਦਾ ਅੱਛਾ ਪਰ ਹੁਣ ਤਾਂ ਇਹ ਮੈਨੂੰ ਫੀਮ ਫੂਮ ਖਾਈ ਫਿਰਦਾ ਸੀ ਕੀ ਪਤਾ ਕੀ ਪਤਾ ਕੀ ਸਵਾ ਖਾ ਕੇ ਆਇਆ ਹਾਂ ਇੱਕ ਹੀ ਸੋਫਾ ਅੱਛਾ ਚੱਲ ਛੱਡੇ ਹੀ ਛੱਡ ਹੁਣ ਐ ਦੱਸ ਤੇ ਤੇਰੀ ਸੱਸ ਕਿਵੇਂ ਆ ਹੁਣ ਤਾਂ ਪੂਰੀ ਵਧੀਆ ਠੀਕ ਹੈ ਹੱਸ ਕੇ ਬੋਲਦੀ ਹੁਣ ਤਾਂ ਤੈਨੂੰ ਕੋਈ ਤੰਗ ਨਹੀਂ ਕਰਦਾ ਜਮੀ ਨਹੀਂ ਕਰਦੀ ਤੰਗ ਹਾਂ ਹੱਸ ਕੇ ਬੋਲਦੀ ਆ ਕੰਮ 'ਚ ਹੱਥ ਵਟਾਉਂਦੀ ਆ ਮੇਰੇ ਨਾਲ ਤੇ ਕੁੜੀਆਂ ਨੂੰ ਵਧੀਆ ਸਕੂਲ ਤਿਆਰ ਕਰਕੇ ਆਪ ਭੇਜ ਦਿੰਦੀ ਆ ਬੱਲੇ ਹੋਰ ਅੱਛਾ ਮੈਂ ਤਾਂ ਹੈਰਾਨ ਹੋਈ ਬੈਠੀ ਆ ਵੀ ਐ ਚੇਂਜ ਕਿਵੇਂ ਹੋ ਗਈ ਇੱਕਦਮ ਉਹ ਚੱਲ ਕੋਈ ਨਹੀਂ ਆ ਹੌਲੀ ਹੌਲੀ ਆਉਂਦੀ ਹੁੰਦੀ ਆ ਇੰਨਾ ਮਤਲਬ ਕੀ ਉਹ ਮੇਰੀ ਗੱਲ ਸੁਣ ਤੈਨੂੰ ਮੈਂ ਗੱਲ ਦੱਸਾਂ ਤੂੰ ਇੱਥੇ ਬੈਠੀ ਆ ਉਹਦੀ ਕੋਈ ਚਾਹ ਪਾਣੀ ਕੁੜੀ ਵਾਸਤੇ ਕਰਨਾ ਕਿ ਪਾਣੀ ਕੀ ਤੂੰ ਤਾਂ ਹੁੰਦਿਆ ਸਾਰ ਉਹਦੇ ਨਾਲ ਲੜਨ ਲੱਗ ਗਿਆ ਮੈਨੂੰ ਉਹਨੂੰ ਚਾਹ ਪਾਣੀ ਪੀਣ ਦਿੱਤਾ ਕੀ ਸੋਚੂ ਕੋਈ ਨਹੀਂ ਉਹਨੂੰ ਚਾਹ ਜੂ ਦਾ ਕੋਈ ਉਹ ਨਹੀਂ ਹੁੰਦਾ ਉਹ ਤਾਂ ਹੀ ਮੈਂ ਕਿਹਾ ਮਹਾ ਚੱਲ ਕੀ ਉਹ ਮੈਨੂੰ ਅਗਲਾ ਕਹਿੰਦਾ ਵੀ ਆਈ ਆਪਣਾ ਕਹਿੰਦਾ ਪਰੋਣਾ ਤੇ ਆਉਣਾ ਇਹ ਹੋਰ ਕੀ ਹੈ ਇਹ ਤਾਂ ਹੁਣ ਗੁੱਸਾ ਕਰੂਗਾ ਹੀ ਉਹ ਲਾਡੀ ਨੇ ਕੀ ਗੁੱਸਾ ਕਰ ਪੁੱਤ ਨੂੰ ਐ ਤੋਰਤਾ ਚੱਲ ਮੰਮੀ ਜੇ ਚਾਹ ਬਣਾ ਦੇ ਚਲ ਐ ਜਾ ਚਾਹ ਨਾ ਬਣਾ ਨਿੰਬੂ ਪਾਣੀ ਬਣਾ ਦੇ ਉਹ ਵਧੀਆ ਜੇ ਬਣਾਈ ਨਾਲ ਹੋਰ ਹਾਂ ਚੰਗਾ ਜਿਹਾ ਨਿਚੋੜ ਕੇ ਨਿੰਬੂ ਵਧੀਆ ਤਰੀਕੇ ਨਾਲ ਵਧੀਆ ਮਿੱਠਾ ਪਾ ਕੇ ਬਣਾਈ ਮੈਨੂੰ ਸੋਚ ਹੈ ਮੇਰੀ ਧੀ ਦੀ ਮੈਂ ਵੀ ਫਿਕਰਾਂ 'ਚ ਬੈਠੀ ਰਹਿੰਦੀ ਹੈ ਸਾਰਾ ਦਿਨ ਹੁਣ ਮਾੜੀ ਜਿਹਾ ਉਹ ਹੋਈ ਹੈ ਇਹ ਤਾਂ ਸਾਰਾ ਦਿਨ ਹਾਏ ਮਨਿੰਦਰ ਨੂੰ ਆਇਆ ਹੋ ਜੇ ਹਾਏ ਮਨਿੰਦਰ ਨੂੰ ਆਇਆ ਹੋ ਜੇ ਪਤਾ ਕੀ ਗੱਲ ਮਾਵਾਂ ਦੇ ਦਿਲ ਹੀ ਇਹੋ ਜਿਹੇ ਹੁੰਦੇ ਆ ਇੱਕ ਤਾਂ ਇਹਦਾ ਦਿਲ ਇੱਕ ਫਿਰ ਰੱਬ ਨੇ ਜੇ ਉਹੀ ਗੱਲ ਪੁੱਤ ਦਿੱਤਾ ਹੁੰਦਾ ਨਾ ਤਾਂ ਖੁਸ਼ ਰਹਿੰਦੀ ਬਸ ਹੁਣ ਤਾਂ ਮੇਰੇ ਨਾਲ ਜਵਾਖੜੀ ਬਣੀ ਰਹਿੰਦੀ ਆ ਤੇ ਮਨਿੰਦਰ ਮੈਂ ਵੀ ਪਤਨਾ ਇਹਨੂੰ ਹਰ ਹਰ ਗੱਲ ਤੇ ਖੁਸ਼ ਰੱਖਣ ਦੀ ਕੋਸ਼ਿਸ਼ ਕਰਦਾ ਵੀ ਕਿਸੇ ਗੱਲ ਤੋਂ ਮੈਂ ਆਪਦੀ ਆਪਦੀ ਕੋਈ ਚੀਜ਼ ਹੋਵੇ ਮੈਨੂੰ ਮੈਂ ਕਮੀ ਨਾ ਰਹਿ ਲੂੰਗਾ ਪਰ ਤੇਰੀ ਮਾਂ ਨੂੰ ਕੋਈ ਕਮੀ ਨਾ ਹੋਵੇ ਵਧੀਆ ਗੱਲ ਡੈਡੀ ਤੁਸੀਂ ਇੱਕ ਦੂਜੇ ਦਾ ਸਹਾਰਾ ਹੋਰ ਤੁਹਾਡਾ ਇੱਥੇ ਕੌਣ ਸਹਾਰਾ ਹੈਗਾ ਬਾਕੀ ਮੰਮੀ ਨੂੰ ਐਂ ਲੱਗਦਾ ਰਹਿੰਦਾ ਮੇਰੇ ਪੁੱਤ ਨਹੀਂ ਹੋਇਆ ਗਾਂ ਮੇਰੀ ਧੀ ਦੇ ਜਪੂਰ ਦਾ ਪੁੱਤ ਨਹੀਂ ਹੋਇਆ ਤਾਂ ਹੀ ਇਹੋ ਜਿਹਾ ਕੁਝ ਹੋ ਗਿਆ ਚੱਲ ਹੁਣ ਉਹਨੇ ਇਸ ਗੱਲ ਦਾ ਵੀ ਹੌਸਲਾ ਚੱਲ ਮੇਰੀ ਧੀ ਦੀ ਤਾਂ ਪੁੱਤ ਹੋ ਗਿਆ ਹਾਂ ਉਹੀ ਤਾਂ ਗੱਲ ਹੈ ਨਾ ਪਹਿਲਾਂ ਤਾਂ ਹੀ ਕਰਦੀ ਸੀ ਵੀ ਤਿੰਨ ਧੀਆਂ ਸਾਰਾ ਦਿਨ ਸੋਚ ਲੱਗੀ ਰਹਿੰਦੀ ਬਿਮਾਰ ਰਹਿਣ ਲੱਗੀ ਉਹ ਤਾਂ ਹੀ ਤਾਂ ਹੁਣ ਮੈਂ ਇਹਦੇ ਨਾਲ ਗੱਲਾਂ ਬਾਤਾਂ ਕਰਕੇ ਹਸਾ ਹੀ ਰੱਖਦਾ ਹੈਨਾ ਚੱਲ ਤੂੰ ਐਂ ਕਰ ਕੱਪੜਾ ਲੀੜਾ ਬਦਲ ਲਾ ਉਹ ਤਾਂ ਬਦਲ ਲੈਨੇ ਰੀਤ ਨਹੀਂ ਦਿਸਦੀ ਉਹ ਖੇਡਣ ਵਗ ਜਾਂਦੇ ਜਵਾਕਾਂ ਦੇ ਨਾਲ ਇੱਥੇ ਖੇਡਣ ਗਈ ਹੋਊਗੀ ਠੀਕ ਰਹਿੰਦੀ ਬੰਤ ਕੇ ਜਵਾਕਾਂ ਨਾਲ ਖੇਡਣ ਵਗ ਜਾਂਦੇ ਹੈ ਠੀਕ ਰਹਿੰਦੀ ਜਮਾ ਠੀਕ ਠਾਕ ਵਧੀਆ ਜੀ ਲੱਗਿਆ ਲੈ ਉਹ ਕਿੱਥੇ ਹੋਇਆ ਅੱਛਾ ਇੱਕ ਗੱਲ ਤੇ ਮੈਂ ਡੜੀ ਹੋਰ ਕਰਦੀ ਸੀ ਮੈਂ ਤਾਂ ਚਲ ਇੱਥੇ ਆਈ ਹੋਈ ਆ ਮੈਂ ਕਹਿੰਦੀ ਸੀ ਕਾਲੇ ਦੇ ਨਾ ਸੱਟਾਂ ਵੱਜੀ ਅੱਛਾ ਤੇ ਜੇ ਆਪਾਂ ਉਹਨਾਂ ਨੂੰ ਪਤਾ ਲਿਆ ਆਉਂਦੇ ਕਿਉਂਕਿ ਆਇਆ ਜਿਵੇਂ ਉੱਥੋਂ ਜਾਂਦੀ ਉੱਥੇ ਇਹਨਾਂ ਨੇ ਮੈਨੂੰ ਜਾਣ ਨਹੀਂ ਦੇਣਾ ਸੀ ਇਹਨਾਂ ਦੀ ਬੰਦੀ ਨਹੀਂ ਕਾਲੇ ਕੇ ਨਾਲ ਸੱਟਾਂ ਵੀ ਇਹਨਾਂ ਨੇ ਮਰਵਾਉਣਾ ਨਹੀਂ ਕਾਲੇ ਦੇ ਅਜਮੀਨ ਪਿੱਛੇ ਉਧਰ ਚੱਲ ਕੇ ਇੰਨੀ ਮੇਰੀ ਇੰਨਾ ਮੇਰਾ ਕਰਦਾ ਹੈਗਾ ਜਦੋਂ ਆਉਂਦਾ ਮੇਰੇ ਇੰਨਾ ਹਾਲ ਚਾਲ ਮੇਰੇ ਨਾਲ ਗੱਲਾਂ ਕਰਕੇ ਜਾਂਦਾ ਮੈਨੂੰ ਤਾਂ ਚੱਲ ਉਹਦਾ ਸਹਾਰਾ ਸੀਗਾ ਹੁਣ ਉਹਨੂੰ ਵੀ ਆਉਣੋਂ ਹਟਾਤਾ ਉਹ ਤਾਂ ਬੰਦਾ ਹੀ ਬੜਾ ਸ਼ਰੀਫ ਹੈ ਤੇ ਉਹ ਤਾਂ ਬੜਾ ਬੀਬਾ ਮੁੰਡਾ ਉਹੀ ਤਾਂ ਗੱਲ ਡੜੀ ਮੈਂ ਤਾਂ ਹੀ ਕਹਿੰਦੀ ਸੀ ਆਪਾਂ ਇੱਕ ਵਾਰੀ ਪਤਾ ਲਿਆ ਗਿਆ ਆਖੂਗਾ ਆਪ ਮੇਰੇ ਮਾੜੇ ਟਾਈਮ 'ਚ ਮੇਰੇ ਕੋਲ ਆ ਕੇ ਨਹੀਂ ਖੜੇ ਤੂੰ ਐਂ ਕਰ ਫਿਰ ਆਪਣਾ ਨਿੰਬੂ ਪਾਣੀ ਪੀ ਤੇ ਮੈਂ ਮਾੜਾ ਜਿਹਾ ਪਸ਼ੂਆਂ ਨੂੰ ਦੇਖਿਆ ਵਾ ਤੇ ਫਿਰ ਆਪਾਂ ਦੇਖ ਕੇ ਆਪਾਂ ਜਾਏ ਉਹਨਾਂ ਨਾਲ ਠੀਕ ਹੈ ਡੜੀ ਠੀਕ ਹੈ ਨਾ ਹਾਂ ਨਾਲੇ ਉਹਨਾਂ ਨੂੰ ਪਤਾ ਨਹੀਂ ਹਾਂ ਨਾਲੇ ਉਹ ਚੱਕ ਉਹਨੂੰ ਕਿਤੇ ਹੋਰ ਨਾ ਹੋ ਜੇ ਹਨਾ ਹਾਂ ਕੋਈ ਉਹ ਤਾਂ ਬਣ ਗਿਆ ਤੇ ਬਣ ਗਿਆ ਪਾਣੀ ਤਾਂ ਲੈ ਆ ਲਿਆਵੀਆਂ ਜੀ ਤਾਂ ਤੂੰ ਹੁਣ ਚੱਕ ਲੈ ਚੱਕ ਲੈ ਚੱਕ ਲੈ ਮੇਰੇ ਸਾਲੇ ਦਾ ਮੈਂ ਤਾਂ ਪਹਿਲੀ ਵਾਰੀ ਕਿਸੇ ਬੰਦੇ ਤੋਂ ਡਰਿਆ ਐਡਾ ਵੱਡਾ ਸਾਨ ਜਿਵੇਂ ਬੱਖੀ 'ਚ ਘੁੱਟਿਆ ਦੀ ਜੇ ਮਾੜਾ ਜਿਹਾ ਜੋਰ ਹੋਰ ਲਾ ਦਿੰਦਾ ਮੇਰੀਆਂ ਤਾਂ ਸਾਰੀਆਂ ਪਸਣੀਆਂ ਤੋੜ ਦਿੰਦਾ ਹਾਏ ਓਏ ਮੈਂ ਹਾਂ ਜਾਨ ਛੜਾ ਕੇ ਆਇਆ ਐਡੇ ਬੇਸ਼ਰਮ ਲੋਕ ਓਏ ਕਹਿੰਦਾ ਚਾਹ
ਘਰੇ ਜਾ ਕੇ ਪੀ ਜੀ ਤਾਂ ਕਰਦਾ ਬੰਦਾ ਪਤਾ ਗੱਲ ਕੀ ਕਰ ਮਗਰ ਤਾਂ ਨਹੀਂ ਆਉਂਦਾ ਕਿਤੇ ਗੱਲ ਕਰ ਕੀ ਕਰਾਂ ਐਡਾ ਤਾਂ ਪਿਆਰ ਦੀ ਸਾਨ ਵਰਗਾ ਮੇਰੀ ਬਦਮਾਸ਼ੀ ਦੀਆਂ ਗੱਲਾਂ ਦਾ ਫਰਕ ਹੀ ਨਹੀਂ ਪਿਆ ਕੋਈ ਨਾ ਭੂਆ ਤੇਰਾ ਦੁਸ਼ਮਣ ਤਾਂ ਹੈਗੀ ਤੀ ਹੋ ਗਿਆ ਹੁਣ ਮੇਰਾ ਵੀ ਜਿਹੜੇ ਹਿਸਾਬ ਨਾਲ ਗੱਲਾਂ ਜੀਆਂ ਕਰਦਾ ਸੀ ਇਹਦਾ ਤਾਂ ਕਰੂੰ ਘੋਗਾ ਚੱਕਾ ਨਹੀਂ ਲੋਕ ਤਾਂ ਭੈਣ ਦੀ ਮੈਨੂੰ ਠੰਡੇ ਪਿਆਉਂਦੇ ਨੇ ਇਹਨਾਂ ਨੇ ਪਾਣੀ ਵੀ ਮਸਾਂ ਪਿਆ ਚਲੋ ਮਨ ਕੀ ਗੱਲ ਤੁਸੀਂ ਬਾਲੀ ਲੇਟ ਹੋ ਗਏ ਲੇਟ ਤਾਂ ਹੋਣਾ ਸੀਗਾ ਤਰੀਕ ਤੇ ਗਿਆ ਸੀਗਾ ਯਾਰ ਅੱਛਾ ਅੱਜ ਤਰੀਕ ਸੀਗੀ ਤੇ ਹੋਰ ਕੀ ਬਣਿਆ ਫਿਰ ਬਣਨਾ ਕੀ ਹੈ ਉਹੀ ਕਜੀਰਾ ਜਿਹੜਾ ਹੋਣਾ ਹੁੰਦਾ ਗਾ ਮੈਨੂੰ ਤਾਂ ਲੱਗਦਾ ਸਾਰਾ ਕੁਛ ਹੱਥ ਚ ਜਾਊਗਾ ਹੱਥ ਚ ਜਾਊਗਾ ਤੇ ਹੋਰ ਮਤਲਬ ਕੀ ਹੈ ਤੁਹਾਡਾ ਵੀ ਕੇਸ ਉਹਨਾਂ ਦੇ ਹੱਥ ਚ ਹੋਊਗਾ ਪਤਾ ਨੀ ਕਿਵੇਂ ਕਾਲੇ ਦੇ ਸੱਟਾਂ ਸੁੱਟਾਂ ਵੱਜੀਆਂ ਨਾ ਜਿਹੜੀਆਂ ਉਹ ਤਾਂ ਊਂ ਤਾਂ ਮੈਂ ਮਰਵਾਈਆਂ ਸੀਗੀਆਂ ਤੇ ਉਹਦਾ ਵੀ ਜ਼ਿਆਦਾ ਫਾਇਦਾ ਚੱਕ ਗਿਆ ਉਹ ਵੀ ਜੱਜ ਮੂਹਰੇ ਜ਼ਿਆਦਾ ਸ਼ਰੀਫ ਬਣ ਗਿਆ ਵਕੀਲ ਨੇ ਪਤਾ ਨੀ ਕੀ ਗਵਾਹੀਆਂ ਜਿਹੀਆਂ ਪਾਈਆਂ ਉਹਦੀਆਂ ਤੇ ਉਹਦੇ ਕਰਕੇ ਹੁਣ ਮੈਨੂੰ ਲੱਗਦਾ ਵੀ ਇੱਕ ਤਰੀਕ ਦਿੱਤੀ ਹੈ ਵੀ ਉਹ ਸਾਰਾ ਕੁਛ ਮਤਲਬ ਲੈ ਜੂਗਾ ਆਪਣੇ ਹੱਥ ਚੋਂ ਯਾਰ ਲੈ ਪੁੱਤ ਪਾਣੀ ਲੈ ਲੈ ਆਈ ਟੈਨਸ਼ਨ ਲੱਗੀ ਪਈ ਆ ਤਾਂ ਹੀ ਤੈਨੂੰ ਲੈਣ ਆਇਆ ਵੀ ਮੇਰਾ ਤਾਂ ਕੱਲੇ ਦਾ ਉੱਥੇ ਦਿਮਾਗ ਨਹੀਂ ਚੱਲਦਾ ਠੀਕ ਹੈ ਤੇ ਕੀ ਬਣਿਆ ਪੁੱਤ ਤੇਰੀ ਤਰੀਕ ਦਾ ਬਾਨਾ ਕੀ ਸੀਗਾ ਜੀ ਸਾਰਾ ਕੁਝ ਜਾਣਦਾ ਦਿਖਦਾ ਹੁਣ ਮੈਨੂੰ ਉਹ ਤਾਂ ਕਹਿੰਦਾ ਵੀ ਜਿਹੜਾ ਹਿੱਸਾ ਮੇਰਾ ਬਣਦਾ ਮੈਂ ਤਾਂ ਲੈ ਕੇ ਹਟੂੰਗਾ ਪੁੱਤ ਫਿਰ ਤੁਸੀਂ ਸਕੀਮ ਹੀ ਉਹੋ ਜਿਹੀ ਲਾਓ ਜਿਹੜਾ ਕੁਛ ਵੀ ਨਾ ਉਹਦੇ ਪੱਲੇ ਪਵੇ ਸਕੀਮ ਲਾਈ ਤਾਂ ਸੀਗੀ ਮਾਰਨ ਦਾ ਸੋਚਿਆ ਸੀ ਪਤਾ ਨਹੀਂ ਕਿਵੇਂ ਬਚ ਗਿਆ ਤੁਸੀਂ ਬੰਦੇ ਹੀ ਇਹੋ ਜਿਹੇ ਭੇਜੇ ਆ ਕੋਈ ਚੱਜ ਦੇ ਭੇਜਣੇ ਸੀ ਜਿਹੜੇ ਤੁਰ ਤੱਕ ਹੀ ਮਾਰ ਦਾਂਦੇ ਗੱਲ ਤਾਂ ਉਹੀ ਆ ਨਾ ਮਾਂ ਆ ਦਿਨ ਤਾਂ ਦੇਖਣੇ ਪੈਂਦੇ ਬੰਦੇ ਤਾਂ ਬਹੁਤ ਤਗੜੇ ਸੀਗੇ ਪਰ ਗੱਲ ਪਤਾ ਕੀ ਹੈ ਮੈਨੂੰ ਤਾਂ ਐ ਸੀਗਾ ਵੀ ਡਰ ਜੂਗਾ ਤੇ ਕੇਸ ਵਾਪਸ ਲੈ ਲੂਗਾ ਪਰ ਡਰਿਆ ਨਹੀਂ ਬਾਹਲੀ ਚਿੜੀ ਹੱਡੀ ਦਾ ਕਾਨੂੰ ਜੀ ਜਿਹੜੀ ਜ਼ਮੀਨ ਐਡੀ ਪਈ ਹੋਵੇ ਤੁਹਾਡੇ ਕੋਲ ਉਹ ਕਿਤੇ ਡਰਦਾ ਆ ਗੱਲ ਸਹੀ ਹੈ ਧੀਏ ਹਾਂ ਅਗਲੇ ਨੇ ਤਾਂ ਸਟੈਪ ਚੱਕਣਾ ਹੀ ਸੀਗਾ ਹੁਣ ਸਾਰਾ ਫੈਸਲਾ ਉਹਦੇ ਹੱਥ 'ਚ ਆ ਜਾਊਗਾ ਤੇ ਸਾਰੀ ਜ਼ਮੀਨ ਉਹਦੇ ਕੋਲ ਚਲ ਜਾਏਗੀ ਫਿਰ ਤਾਂ ਆਪਾਂ ਨੰਗ ਹੋ ਜਾਵਾਂਗੇ ਐਵੇਂ ਕਿੱਥੇ ਨੰਗ ਹੁੰਨੇ ਆਪਾਂ ਪਰ ਮੈਂ ਐਂ ਕਹਿਣਾ ਵੀ ਜਿਹੜਾ ਅੱਧਾ ਹਿੱਸਾ ਉਹਦੇ ਨਹੀਂ ਜਾਂਦਾ ਵੀ ਉਹ ਵੀ ਨਹੀਂ ਜਾਣ ਦੇਣਾ ਆਖਰ ਨੂੰ ਮੇਰੇ ਪਿਓ ਦੀ ਜ਼ਮੀਨ ਆ ਉਹ ਹਾਂ ਪੁੱਤ ਇਹ ਤਾਂ ਗੱਲ ਠੀਕ ਹੈ ਤੇਰੀ ਹਾਂ ਤੂੰ ਕਿ ਦੇਵੇਂ ਉਹਨੂੰ ਜ਼ਮੀਨ ਤੂੰ ਐਂ ਕਰ ਸਮਾਨ ਪੈਕ ਕਰ ਤੇ ਚੱਲ ਮੇਰੇ ਨਾਲ ਚੱਲਦਿਆਂ ਉਧਰ ਉਹ ਭੂਆ ਦਾ ਮੁੰਡਾ ਜਾਇਆ ਬੈਠਾ ਗਾ ਉਹ ਅੱਡ ਜੇਲ੍ਹ ਕੱਟ ਕੇ ਆਇਆ ਉਹ ਪਤਾ ਨਹੀਂ ਕਿਉਂ ਬੁਲਾ ਰੱਖਿਆ ਮਾਂ ਨੇ ਉੱਥੇ ਪੁੱਤ ਤੁਸੀਂ ਕਿਉਂ ਇਹੋ ਜਿਹਾ ਨੂੰ ਵੜਨ ਦਿੰਦੇ ਹੋ ਐਵੇਂ ਤੁਸੀਂ ਤਾਂ ਹਰੇਕ ਨੂੰ ਘਰੇ ਵੜ ਲਾਨੇ ਹੋ ਚਾਰ ਪੰਜ ਵਾਰੀ ਜ਼ਮਾਨਤ ਕਰਾ ਦਿੱਤੀ ਜੀ ਉਹਦੀ ਮੈਂ ਪਰ ਅੱਜ ਫੇਰ ਆ ਗਿਆ ਅੱਗੇ ਮੈਨੂੰ ਤਾਂ ਮੰਮੀ ਨੇ ਸੱਦਿਆ ਹੁਣ ਮੰਮੀ ਨੇ ਦੱਸ ਕਿਹਾ ਤੂੰ ਸੱਦ ਲਿਆ ਮੈਨੂੰ ਤਾਂ ਐਂ ਨਹੀਂ ਪਤਾ ਲੱਗਦਾ ਪੁੱਤ ਜਦੋਂ ਆਪਾਂ ਕਿਸੇ ਨੂੰ ਘਰੇ ਵੜ ਲੈਂਦੇ ਆ ਸਾਰਾ ਭੇਤ ਲੱਗਦਾ ਘਰ ਦਾ ਤੇ ਹੋਰ ਹੁਣ ਮੈਨੂੰ ਤਾਂ ਵੀ ਨਹੀਂ ਚੰਗਾ ਲੱਗਦਾ ਇੰਨਾ ਨਸ਼ਾ ਕਰਦਾ ਇੰਨਾ ਨਸ਼ਾ ਕਰਦਾ ਲੜਾਈਆਂ ਕਰਦਾ ਉਹ ਤੂੰ ਕੋਈ ਬਹਾਨਾ ਲਾ ਕੇ ਤੋੜ ਦੇ ਪੁੱਤ ਨੂੰ ਬਥੇਰਾ ਲੜਿਆ ਮੈਂ ਤਾਂ ਆਉਂਦਾ ਹੀ ਹਜਾ ਲਾਇਆ ਬਸ਼ਰਮ ਹੈ ਜਮਾ ਸਿਰੇ ਦਾ ਦੱਸ ਤੇਰੀ ਮਾਂ ਨੂੰ ਸ਼ਰਮ ਨਹੀਂ ਆਉਂਦੀ ਹੋਰ ਕੀ ਆ ਤੂੰ ਐਂ ਕਰ ਸਮਾਨ ਲਿਆ ਤੇ ਚੱਲ ਚੱਲੀਏ ਫਿਰ ਆਪਾਂ ਚਲੋ ਮੈਂ ਸਮਾਨ ਪੈਕ ਕਰ ਲਾਂ ਹਾਂ ਪੈਕ ਕਰ ਲਾਂ ਤਾਂ ਮੈਂ ਗੱਡੀ ਸਟਾਰਟ ਕਰ ਲਾਂ ਚੰਗਾ ਠੀਕ ਹੈ ਪੁੱਤ ਮੈਂ ਤੈਨੂੰ ਐਂ ਕਹਿੰਦੀ ਸੀ ਹਾਂਜੀ ਸਾਡੀ ਸੇਵਾ ਪਾਣੀ 'ਚ ਕੋਈ ਨਹੀਂ ਨਹੀਂ ਕੋਈ ਗੱਲ ਨਹੀਂ ਜੀ ਐਂ ਤਾਂ ਕੋਈ ਗੱਲ ਨਹੀਂ ਉਹ ਤਾਂ ਪੁੱਤ ਮੈਨੂੰ ਪਤਾ ਹੈ ਵੀ ਤੁਸੀਂ ਤਕੜੇ ਲੋਕ ਹੋ ਅਸੀਂ ਗਰੀਬ ਹੈ ਤੁਸੀਂ ਤਾਂ ਵਧੀਆ ਖਾਂਦੇ ਹੋ ਐਂ ਨਹੀਂ ਕਹੀਦਾ ਹੁੰਦਾ ਹੁਣ ਤੁਸੀਂ ਵੀ ਤਕੜੇ ਹੋ ਜੋ ਤਕੜੇ ਨਾਲ ਵਾਹ ਪਈ ਗਿਆ ਤੁਸੀਂ ਆਪ ਵੀ ਤਕੜੇ ਹੋ ਗਏ ਚੱਲ ਪੁੱਤ ਉਹ ਤਾਂ ਗੱਲ ਠੀਕ ਹੈ ਤੇਰੀ ਤੁਹਾਡੇ ਨਾਲ ਹੀ ਅਸੀਂ ਹੈ ਮੈਂ ਵੀ ਤੁਹਾਡੇ ਸਿਰ ਤੇ ਫਿਰਦੀ ਹਾਂ ਪੁੱਤ ਹਾਂ ਹਾਂ ਐਵੇਂ ਫਿਕਰ ਨਾ ਕਰੋ ਹਾਂ ਤੂੰ ਆ ਜਾ ਬੁਲਬੁਲ ਫਿਰ ਮੈਂ ਗੱਡੀ ਸਟਾਰਟ ਕਰਦਾ ਹਾਂਜੀ ਮੈਂ ਆ ਗਈ ਮੇਰੀ ਗੱਲ ਸੁਣ ਹੁਣ ਤੂੰ ਆ ਕਾਲੇ ਦੀ ਵੀ ਕੋਈ ਸਕੀਮ ਲਵਾ ਦੇ ਤੂੰ ਇਸੇ ਤੂੰ ਲਵਾ ਇਹਨੂੰ ਕਹੇ ਮਾਂ ਮੈਨੂੰ ਤਾਂ ਸਮਝ ਨਹੀਂ ਆ ਰਿਹਾ ਜ਼ਿੰਦਗੀ 'ਚ ਚੱਲੀ ਕੀ ਜਾਂਦਾ ਨਿੱਤ ਨਵਾਂ ਕੋਈ ਪੰਗਾ ਪੈ ਜਾਂਦਾ ਹਜੇ ਉਹਨਾਂ ਦਾ ਤਾਂ ਨਬੇੜਾ ਹੋਇਆ ਨਹੀਂ ਸੀ ਆ ਇੱਕ ਨਵਾਂ ਪੰਗਾ ਪੈ ਗਿਆ ਨਾ ਜੇ ਜ਼ਮੀਨ ਸਾਰੀ ਕਾਲੇ ਦੇ ਹੱਥ ਆ ਗਈ
ਫਿਰ ਆਪਣੇ ਪੱਲੇ ਥੱਲੇ ਕੁਛ ਨਹੀਂ ਰਹਿਣਾ ਹੈਗਾ। ਨਹੀਂ ਪੁੱਤ ਆਣਾ ਹੋਵੇ ਵੀ ਜ਼ਮੀਨ ਕਾਲਾ ਲੈ ਜੇ, ਕਾਲੇ ਨੂੰ ਰਸਤੇ 'ਚ ਹਟਾ ਲਾ ਕਿਵੇਂ ਨਾ ਕਿਵੇਂ ਲਾਡੀ ਨੂੰ ਕਹਿ ਕੇ। ਕੋਈ ਨਾ, ਹੁਣ ਮੈਂ ਹੀ ਭੜਕਾਉਂਦੀ ਹੈ ਇਹਨੂੰ ਕਾਲੇ ਦੇ ਖਿਲਾਫ, ਤਾਂ ਕਰਕੇ ਵੀ ਇਹਨੂੰ ਮਾਰ ਦੇ। ਠੀਕ ਹੈ ਪੁੱਤ, ਆਹ ਗੱਲ ਸਹੀ ਹੈ ਤੇਰੀ, ਚੱਲ ਆ ਜਾ ਕੱਪੜੇ ਚੱਕ ਲੈ। ਹਾਂ ਮਾਂ, ਗੋਡੇ ਵਾਲੀ ਤੇ ਬਾਹਰ ਹੀ ਸੱਟ ਤਾਂ ਹੋ ਗਈ ਠੀਕ ਆ, ਬਸ ਆ ਥੋੜੀ ਜਿਹੀ ਸਿਰ ਵਾਲੀ ਰਹਿ ਗਈ, ਇੱਥੇ ਜ਼ਿਆਦਾ ਲੱਗਦੀ ਹੈ ਨਾ। ਹਾਂ ਇੱਥੇ ਟਾਂਕੇ ਲੱਗੇ ਸੀ ਨਾ ਤਾਂ ਕਰਕੇ ਫਿਰ, ਤੇ ਬਾਕੀ ਉਹ ਮੱਥਾ ਵੱਜਿਆ ਥੱਲੇ ਸੜਕ ਤੇ, ਉਹਦਾ ਫਿਰ ਇੱਥੋਂ ਪਾੜ ਗਿਆ ਥੋੜਾ ਜਿਹਾ ਸਿਰ। ਅੱਛਾ, ਬਹੁਤ ਕੋਈ ਰੂੜੀ ਰੂੜੀ ਪਈ ਸੀ ਉਹ ਪੜ ਗਈ ਸਿਰ ਚ। ਦਵਾਈ ਦੀ ਟਾਈਮ ਤੇ ਲਈ ਜਾਈ ਹੈ ਨਾ। ਹਾਂ ਭਾਵੇਂ ਲਈ ਜਾਂਦੇ ਆ ਦਵਾਈ ਤਾਂ, ਬਸ ਹੁਣ ਤਾਂ ਖੈਰ ਫਰਕ ਆ। ਕਿੱਥੋਂ ਦਵਾਈ ਲਈ ਫਿਰ? ਬਠਿੰਡੇ ਦਿਖਾਇਆ ਗਿਆ। ਹਾਂ ਬਠਿੰਡੇ ਹੀ ਦਿਖਾਇਆ ਸੀ ਜੀ। ਹੋਰ ਤੁਸੀਂ ਦੱਸੋ ਕਿਵੇਂ, ਠੀਕ ਹੈ ਪਰਿਵਾਰ? ਬਸ ਠੀਕ ਠਾਕ ਆ, ਵਧੀਆ ਸਾਰਾ ਠੀਕ ਠਾਕ। ਚਲੋ ਚੰਗੀ ਗੱਲ ਆ। ਹੋਰ ਹੈ ਕਿ ਤੂੰ ਠੀਕ ਰਹਿੰਦੀ ਹੈ? ਹਾਂ ਮੈਂ ਤਾਂ ਵਧੀਆ ਰਹਿੰਦੀ, ਤੂੰ ਦੱਸ ਵਧੀਆ ਰਹਿੰਦੀ ਹੈ? ਹਾਂ ਹਾਂ ਬਸ ਠੀਕ ਹੈ, ਤੈਨੂੰ ਪਤਾ ਹੀ ਆ ਹਾਲ ਤਾਂ, ਬਸ ਜਿਹੋ ਜਿਹੇ ਆ ਕੱਢੀ ਜਾਂਦੀ ਆ ਟਾਈਮ। ਚਲੋ ਵਧੀਆ ਮਿਲ ਜੂਗੀ ਉੱਥੇ ਵੀ, ਤਾਂ ਇਹਨੂੰ ਤਾਂ ਪਤਾ ਹੀ ਆ ਕੀ ਹਾਲ ਕਰਦੇ ਆ ਉੱਥੇ। ਉਹਨਾਂ ਦਾ ਬਸ ਕੀ ਕਹਿ ਸਕਦੇ, ਉਹਨਾਂ ਦਾ ਫਿਤਰਤੀ ਇਹੋ ਜਿਹੀ ਬਣੀ ਪਈ ਆ, ਕਿਸੇ ਨਾਲ ਵੀ ਨਹੀਂ ਵਰਤਦੇ ਕਿਸੇ ਨਾਲ ਵੀ। ਹੁਣ ਤੁਸੀਂ ਐਂ ਨਾ ਲਾ ਲਓ ਆਪਾਂ ਵੀ, ਤੂੰ ਤਾਂ ਦੇਖ ਰਹੀ ਆ ਮੇਰੇ ਨਾਲ ਥੋੜੀਆਂ ਕਰਦੇ ਆ, ਆਹ ਦੇਖ ਲਾ ਆਏ ਨੀ ਸੋਚਿਆ ਵੀ ਮੇਰੇ ਕੋਈ ਮਗਰ ਮੂਹਰੇ ਹੈ ਨੀ, ਇਹਦਾ ਕੀ ਬਣੂਗਾ ਮੈਥੋਂ ਮਗਰੋਂ, ਤੇ ਆਹ ਗੱਡੀ। ਮੇਰੀ ਗੱਲ ਸੁਣ, ਲੈ ਉਹਨਾਂ ਨੇ ਕੀ ਸੋਚਣਾ ਸੀਗਾ, ਉਹਨਾਂ ਨੇ ਤਾਂ ਐਂ ਸੋਚਣਾ ਵੀ ਭਾਈ ਜੇ ਅਗਰ ਇਹ ਰਹੂਗਾ ਤਾਂ ਸਾਡੇ ਤੋਂ ਵੱਧ ਬਣਾਊਗਾ। ਅਸੀਂ ਤਾਂ ਛੱਡ ਹੀ ਰੱਖਿਆ ਸੀ ਸਾਰਾ ਕੁਛ, ਅਸੀਂ ਤਾਂ ਐਂ ਚੱਲ ਇੱਥੇ ਆ ਗਏ ਸੀ ਵੀ ਚੱਲ ਆਪਣਾ ਡਿਊਟੀ ਕਰਦੇ ਆ ਤੇ ਟਾਈਮ ਪਾਸ ਹੋਈ ਜਾਂਦਾ। ਜਿਹੜੇ ਘਰ ਚ ਬੁੜੀਆਂ ਦੀ ਚੱਲਣ ਲੱਗ ਜੇ, ਤੇ ਖਾਸ ਕਰਕੇ ਉਹ ਬੁੜੀਆਂ ਦੀ ਜਿਹੜੇ ਨੇ ਆਪਦੇ ਤਰੀਕੇ ਦੇ ਨਾਲ ਹੀ ਚਲਾਉਣਾ, ਉਹਨੇ ਸਹੀ ਨੀ ਚਲਾਉਣਾ, ਬਸ ਫਿਰ ਘਰ ਬਰਬਾਦ ਹੀ ਹੁੰਦੇ ਆ। ਹਾਂ ਬੁੜੀਆਂ ਦੀ ਮੁਖਤਿਆਰੀ ਨਾਲ ਤਾਂ ਕਿੱਥੇ ਚੱਲਦੀ ਹੈ, ਬੰਦੇ ਨੇ ਬੰਦੇ ਦੇ ਮੱਥੇ ਲੱਗਣਾ 100 ਕੰਮ ਆਉਣਾ, 100 ਕੰਮ ਬੁੜੀਆਂ ਨੇ ਕੀ ਕੰਮ ਆਉਣਾ ਹੁੰਦਾ, ਨਾ ਇਹਨਾਂ ਨੇ ਜਾਣਾ ਹੁੰਦਾ, ਨਾ ਨਾ ਉਹਦਾ ਆਪ ਨੂੰ ਚਾਹੀਦਾ ਲਾਡੀ ਨੂੰ, ਮੈਂ ਕਿਹਦੇ ਨਾਲ ਵਰਤਣਾ ਕਿਹਦੇ ਨਾਲ ਨਹੀਂ, ਉਹ ਤਾਂ ਦਿੰਦਾ ਹੀ ਨਹੀਂ ਪੈਸੇ ਦੇ ਹੰਕਾਰ ਚ ਆਸੇ ਪਾਸੇ। ਗੱਲ ਤਾਂ ਉਹੀ ਹੈ ਨਾ, ਬਸ ਕੀ ਕਹੀਏ ਹੁਣ ਵੀ, ਗਲਤੀਆਂ ਕਰੇ ਕੇਸਾਂ ਚ ਫਿਰਦੇ ਫਿਰਦੇ ਹੋ, ਕੋਟਾਂ ਚ ਫਿਰਦੇ ਹੋ, ਉਹੀ ਤਾਂ ਗੱਲ ਹੈ, ਇਹਨਾਂ ਗੱਲਾਂ ਦਾ ਕੁਛ ਕਰੋ ਹੀ ਨਾ, ਕੀ ਤੁਸੀਂ ਵੰਡ ਕੇ ਕੀ ਲੈਣਾ, ਤੁਸੀਂ ਕਿਉਂ ਕਰਦੇ ਹੋ, ਇਹ ਆਪਦੇ ਘਰੇ ਰੋਟੀ ਖਾਈ ਜਾਂਦਾ, ਮੈਂ ਤਾਂ ਕਹਿੰਦਾ ਇਹੋ ਜਿਹਾ ਮੁੰਡਾ ਹੀ ਹੈ ਨੀ ਕੋਈ। ਮਾਤਾ ਚਾਚਾ ਜੀ ਇਹਨਾਂ ਕੋਲੇ ਗਿਆ ਸੀ, ਮੈਂ ਪਤਾ ਨੀ ਤੁਹਾਨੂੰ ਭਾਬੀ ਨੇ ਗੱਲ ਦੱਸੀ ਹੈ ਕਿ ਨਹੀਂ ਦੱਸੀ, ਮੈਂ ਆਖਿਆ ਚੱਲ ਇੱਕ ਕੁੜੀ ਨੂੰ ਮੈਂ ਗੋਦ ਪਾ ਲੈਣਾ, ਇਹ ਹਰਪ੍ਰੀਤ ਕਹਿੰਦੀ ਵੀ ਤੂੰ ਜਾਇਆ ਲਾਡੀ ਕੋਲੇ ਤੇ ਵੀ ਮਨਿੰਦਰ ਦੀ ਇੱਕ ਕੁੜੀ ਨੂੰ ਆਪਾਂ ਗੋਦ ਪਾ ਲੈਣੇ ਆ ਤੇ ਚੱਲ ਆਪਾਂ ਸਾਂਭ ਸੰਭਾਲ ਕਰ ਲਾਂਗੇ, ਕੁੜੀਆਂ ਦੀ ਤੁਹਾਨੂੰ ਪਤਾ ਹੀ ਕਿੰਨੀ ਕੁ ਸਾਂਭ ਸੰਭਾਲ ਕਰਦੇ ਆ, ਤੇ ਮੈਂ ਗਿਆ ਉਹਦੇ ਭਾਬੀ ਨੂੰ ਪੁੱਛ, ਮੈਨੂੰ ਧੱਕੇ ਮਾਰੇ ਗੱਲ ਚ ਹੱਥ ਪਾ ਲਿਆ ਮੇਰੀ। ਅੱਛਾ, ਤੇ ਤੂੰ ਮੈਨੂੰ ਦੱਸੀ ਨੀ ਗੱਲ? ਬਸ ਬਾਪੂ ਹੋਰ ਫਿਕਰਾਂ ਚ ਭੁੱਲੀ ਗਈ, ਕਿੱਥੇ ਯਾਦ ਰਹਿੰਦੀਆਂ ਨੇ ਗੱਲਾਂ। ਤੁਸੀਂ ਐਂ ਦੇਖ ਲਓ ਵੀ ਕੋਈ ਗਲਤ ਗੱਲ ਕਰੀ ਸੀ ਅਸੀਂ, ਅਸੀਂ ਤਾਂ ਜੀ ਐਂ ਸੋਚਿਆ ਜੀ ਵੀ ਜਿਹੋ ਜਿਹੇ ਇਹਨਾਂ ਦੇ ਜਵਾਕ ਉਹੋ ਜਿਹੇ ਚੱਲ ਸਾਡੇ ਜਵਾਕ ਹੈ, ਵਧ ਗਿਆ ਨਾਲੇ ਤਾਂ ਇਹਦਾ ਟਾਈਮ ਪਾਸ ਹੋ ਜਾ ਕਰੂ, ਜੀ ਲੱਗ ਜਾ ਕਰੂ, ਨਾਲੇ ਚੱਲ ਨਾਲੇ ਕੁੜੀ ਪਲ ਜੂਗੀ। ਨਾਲੇ ਮਾਸੜ ਜੀ ਤੁਹਾਨੂੰ ਇੱਕ ਗੱਲ ਦੱਸਾਂ, ਮਾਰਨ ਤਾਂ ਜਿਹੜਾ ਪੈ ਗਈ ਸੀ ਘਰੇ ਆ ਕੇ ਧਮਕੀਆਂ ਹੋਰ ਦੇ ਕੇ ਗਏ ਵੀ ਤਰੀਕ ਤੇ ਨਹੀਂ ਜਾਣਾ ਤੂੰ, ਜੇ ਗਿਆ ਤਾਂ ਤੈਨੂੰ ਮਾਰ ਦਾਂਗੇ। ਅੱਛਾ, ਹੋਰ ਮਾਸੜ ਜੀ ਇੱਥੇ ਆ ਕੇ ਗਏ ਸੀ? ਸਾਨੂੰ ਤਾਂ ਵੀ ਇਸ ਗੱਲ ਦਾ ਪਤਾ ਨਹੀਂ, ਮੈਨੂੰ ਵੀ ਨਹੀਂ ਪਤਾ ਕਦੋਂ ਆ ਗਏ, ਵੇਖ ਲੈ ਕਿੱਡੇ ਹੰਕਾਰੇ ਹੋਏ ਡੈਡੀ, ਹੁਣ ਪਤਾ ਨੀ ਕਿਹੜੇ ਕੀ ਕਰੀ ਜਾਂਦੇ ਆ, ਕੀ ਚਾਹੁੰਦੇ ਕੀ ਆ। ਦੋਨੇ ਮਾਂ ਪੁੱਤ ਆਏ ਸੀਗੇ ਬਥੇਰਾ ਬੋਲ ਕੇ ਗਏ ਸਾਡੇ ਘਰੇ ਆ ਕੇ। ਉਹ ਭਾਈ ਤੇਰੇ ਪਿਓ ਦਾ ਸੁਭਾਅ ਕਰਕੇ ਸੀਗਾ ਨਰਮ,
ਤੇ ਬੁੜੀ ਦਾ ਸੁਭਾਅ ਤੈਨੂੰ ਪਤਾ ਕਿਹੋ ਜਿਹਾ, ਪਹਿਲੇ ਦਿਨ ਤੋਂ ਹੀ ਤਲਖ ਸੁਭਾਅ ਦੀ ਹੈ। ਉਹ ਅੰਦਰ ਭੱਜ ਗਿਆ ਭਾਈ, ਕਿਤੇ ਹੋਰ ਨਾ ਕੋਈ ਉਹ ਕਰ ਲਵੇ। ਕੋਈ ਗੱਲ ਨੀ, ਤੂੰ ਐ ਨਾ ਫਿਕਰ ਕਰਿਆ ਕਰ ਕਿਸੇ ਗੱਲ ਦਾ, ਭਾਈ ਜੇ ਇਹ ਆ ਗਈ ਤਾਂ ਜੇ ਸਾਡੇ ਲਈ ਕੋਈ ਤੂੰ ਬਗਾਨਾ ਤਾਂ ਤੈਨੂੰ ਜਾਣਦੇ ਆ ਭਾਈ, ਹਨਾ। ਉਹੀ ਤਾਂ ਗੱਲ, ਮੈਂ ਤਾਂ ਆਪ ਸਮਾਂ ਭਾਬੀ ਮੇਰਾ ਉੱਥੇ ਜਾ ਵੜਦਾ ਸੀ, ਕੋਈ ਹਾਲ ਚਾਲ ਇਹਦਾ ਪੁੱਛਿਆ ਆਉਂਦਾ ਸੀ, ਦੁੱਖ ਸੁੱਖ ਕਰਿਆ ਆਉਂਦਾ ਸੀ ਇਹਦੇ ਨਾਲ। ਮੈਨੂੰ ਪਤਾ ਤੁਸੀਂ ਠੀਕ ਹੋ, ਰਹਿੰਦੀ ਖੁੰਦੀ ਉਹ ਦੇਖ ਲਾ, ਉਹ ਦੂਜੀ ਲਿਆਂਦੀ ਜਿਹੜੀ ਕੀ ਨਾਂ ਉਹਦਾ ਬੁਲਬੁਲ, ਹੈ ਉਹ ਇਹਨਾਂ ਦੀ ਵੀ ਮਾਂ ਗੀ, ਉਹ ਸਾਰਾ ਦਿਨ ਲੁੱਤੀਆਂ ਤੇ ਰਹਿੰਦੀ ਹੈ ਜੀ, ਸਾਰਾ ਕੁਛ ਪੱਟੂ ਤਾਂ ਉਹੀ। ਚਲੋ ਆਪੇ ਕਰਨੀਆਂ ਭਰਨੀਆਂ ਇੱਥੇ ਪੈਣਗੀਆਂ, ਮੇਰੀ ਗੱਲ ਤੇ ਯਕੀਨ ਹੀ ਨਹੀਂ ਕਰਦੇ। ਚਲ ਕੋਈ ਗੱਲ ਨੀ, ਹੈਪੀ ਤਾਂ ਕਰ ਯਾਰ, ਰੋਟੀ ਕਰ ਲਾ ਤਿਆਰ। ਨਹੀਂ ਪੁੱਤ ਪਤਾ ਕੀ ਗੱਲ, ਰੋਟੀ ਰੋਟੀ ਅਸੀਂ ਕੁਛ ਨੀ ਖਾਣਾ ਬਣਾ। ਕੋਈ ਗੱਲ ਨਹੀਂ, ਇੰਨੇ ਟਾਈਮ ਬਾਅਦ ਨਹੀਂ ਨਹੀਂ ਤੂੰ ਆਇਆ ਕਰ ਪੁੱਤ, ਗੁਨੇਨ ਲਿਆ ਚੱਕ ਕੇ ਅਸੀਂ ਜਾਵਾਂਗੇ ਫਿਰ, ਹਨਾ। ਨਹੀਂ ਨਹੀਂ ਪੁੱਤ, ਨਾ ਨਾ ਨਾ, ਬਸ ਕੋਈ ਗੱਲ ਹੀ ਨਹੀਂ ਹੈਗੀ, ਨਾ ਚਾਹ ਨਾ ਪਾਣੀ, ਕੋਈ ਗੱਲ ਨੀ, ਤੂੰ ਘਰੇ ਆ ਜੀ, ਮਾਰ ਲਈ ਗੇੜਾ। ਕੋਈ ਗੱਲ ਨੀ, ਬਾਕੀ ਭਾਬੀ ਉਹਨਾਂ ਕੋਲੇ ਗੱਲ ਨਾ ਕਰਿਓ ਵੀ ਤੁਸੀਂ ਆਏ ਸੀ, ਮੈਂ ਤਾਂ ਆਇਆ ਵੀ ਤੈਨੂੰ ਨਾ ਬੋਲਣ ਬਸ। ਨਹੀਂ ਆ ਪਤਾ ਕੀ ਬੋਲ ਕੇ ਦੇਣਗੇ, ਕਿੱਡੀ ਗੱਲ ਆ, ਉਹਨਾਂ ਰੋਜ਼ ਦਾ ਹੀ ਕੰਮ ਆ ਤੇ ਬਿਨਾਂ ਗੱਲ ਤੋਂ ਵੀ ਬੋਲੀ ਜਾਂਦੇ ਰਹਿੰਦੇ ਆ। ਚੱਲ ਕੋਈ ਨੀ, ਟਿਕ ਜੂਗੀ ਹੌਲੀ ਹੌਲੀ, ਟਿਕ ਜੂਗੀ ਬੁੜੀ ਵੀ, ਠੀਕ ਹੈ ਨਾ। ਔਰ ਆਪ ਆਪੇ ਟਿਕਾ ਦੂਗਾ ਉਹਨੂੰ, ਤੂੰ ਬੇਫਿਕਰ। ਟਾਈਮ ਨਾਲ ਢਾਲਾ ਪੈਣਾ ਹੀ ਪਊ ਜੀ, ਪਊਗੀ, ਹਾਂ ਪਊਗੀ। ਪਹਿਲਾਂ ਨਾਲ ਤਾਂ ਥੋੜੀ ਸੁਭਾਅ ਚ ਫਰਕ ਆ, ਪਰ ਕੋਈ ਗੱਲ ਨੀ, ਹਜੇ ਹੋਰ ਪੈ ਜੂਗਾ ਫਰਕ। ਚਲੋ ਪਾ ਦੇਵਾਂਗੇ ਫਰਕ, ਕੋਈ ਨੀ। ਤੇ ਹੋਰ ਕੁੜੀਆਂ ਠੀਕ ਸੀ ਭਾਬੀ? ਹਾਂ ਠੀਕ ਹੈ ਵਧੀਆ। ਉਹਨਾਂ ਨੂੰ ਵੀ ਲੈ ਆਉਂਦੀ ਨਾਲ? ਉਹ ਫਿਰ ਦੋ ਤਾਂ ਸਕੂਲ ਗਈਆਂ ਹੋਈਆਂ ਸੀਗੀਆਂ। ਅੱਛਾ ਹਾਂ, ਚਲ ਕੋਈ ਨੀ, ਮੈਂ ਮਾਰੂੰਗਾ ਗੇੜਾ ਨਾਲ ਜਵਾਕਾਂ ਨੂੰ ਮਿਲ ਕੇ ਆਉਂ ਉੱਥੇ। ਹੈ ਹਾਂ, ਤੂੰ ਇੱਥੇ ਆ ਜੀ ਵੀਰੇ, ਪਹਿਲੇ ਮੈਂ ਇੱਥੇ ਹੀ ਕਰਾਂ। ਕੋਈ ਗੱਲ ਨਹੀਂ, ਇੱਥੇ ਆ ਜੀ, ਤੈਨੂੰ ਪਤਾ ਘਰੇ ਤਾਂ ਫਿਰ ਕਿਵੇਂ ਨੱਕ ਬੁੱਲ ਜੇ ਕੱਢਦੇ ਆ। ਅਜੋ ਓਏ ਚੱਲੀਏ, ਜਾਣਾਗਾ ਆ, ਚੱਲੀਏ, ਚਲ ਆਜੋ ਆਜੋ ਭਾਈ। ਸਾਨੂੰ ਕੀ ਚੱਕੀ ਕਰਦਾ ਉਹ? ਕੈਂਚੀ ਕੈਂਚੀ ਵੈਂਕ, ਮੈਨੂੰ ਪਤਾ ਸੀ ਵੀ ਚੱਕ ਕੇ ਲਿਆਊਗਾ ਜਨਾਬ। ਲੈ ਤਾਂ ਕੈਂਚੀ ਲਾ ਦੇ ਜੀ, ਪਾ ਪਾ ਦੋ ਅੰਤੀ ਨੂੰ। ਹੈ ਅਜੋ ਮੇਰੇ ਕੋਲ ਆਜੋ, ਲੈ ਲੈ ਲੈ, ਉਹ ਉਹਦਾ ਟਾਈਮ ਦੇਖਣਾ। ਆਜੋ ਆਜੋ ਸਰ, ਆਜੋ।